ਹਾਂਜੀ, ਸਵਾਗਤ ਹੈ ਜੀ ਆਪ ਸਭ ਦਾ ਪੰਜਾਬੀ ਐਮਈਸੀ ਚੈਨਲ ਦੇ ਉੱਤੇ। ਲੈ ਕੇ ਹਾਜ਼ਰ ਹਾਂ ਅੱਜ ਦੀਆਂ ਨਵੀਆਂ ਤਾਜ਼ੀਆਂ ਅਪਡੇਟ, ਅਤੇ ਸ਼ੁਰੂ ਕਰਦੇ ਹਾਂ ਜੀ 12 ਅਪ੍ਰੈਲ ਦੀਆਂ ਕੁਝ ਖਾਸ ਖਬਰਾਂ। ਵੀਡੀਓ ਨੂੰ ਪੂਰੀ ਜ਼ਰੂਰ ਸੁਣਿਓ ਅਤੇ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਆ ਕਰੋ, ਨਾਲ ਬੈਲ ਆਈਕਨ ਜ਼ਰੂਰ ਦੱਬ ਲਿਆ ਕਰੋ। ਚੱਲਦੇ ਹਾਂ ਜੀ ਅੱਜ ਦੀਆਂ ਨਵੀਆਂ ਤਾਜ਼ੀਆਂ ਅਪਡੇਟਸ ਦੇ ਵੱਲ। ਅੱਜ ਦੀ ਆਪਣੀ ਪਹਿਲੀ ਖਬਰ ਆ ਰਹੀ ਹੈਗੀ ਆ ਜੀ USA ਤੋਂ। ਜਿੱਦਾਂ ਕਿ ਤੁਹਾਨੂੰ ਦੱਸਿਆ ਸੀਗਾ ਕੁਝ ਦਿਨ ਪਹਿਲਾਂ, ਈਰਾਨ ਵੱਲੋਂ ਇੱਕ ਬਿਆਨ ਦਿੱਤਾ ਗਿਆ ਆ ਅਤੇ ਈਰਾਨ ਨੇ ਕਿਹਾ ਹੈ ਜੀ ਅਸੀਂ ਇਜ਼ਰਾਇਲ ਦੇ ਉੱਤੇ ਹਮਲਾ ਕਰਾਂਗੇ। ਹੁਣ ਜਿੱਦਾਂ ਇਹਨਾਂ ਨੇ ਸਾਡੀ ਅੰਬੈਸੀ 'ਤੇ ਹਮਲਾ ਕੀਤਾ ਅਤੇ ਹੁਣ ਅਸੀਂ ਇਜ਼ਰਾਇਲ 'ਤੇ ਹਮਲਾ ਕਰਾਂਗੇ। ਇਹਦੇ ਉੱਤੇ USA ਦਾ ਬਿਆਨ ਆਇਆ। USA ਨੇ ਕਿਹਾ ਆ ਵੀ ਜਿਹੜਾ ਇਸ ਵਕਤ ਈਰਾਨ ਅਟੈਕ ਕਰਨ ਵਾਲਾ ਆ ਇਜ਼ਰਾਇਲ ਦੇ ਉੱਤੇ, ਅਤੇ ਇਹ ਈਰਾਨ ਜਿਹੜਾ ਆ ਅਟੈਕ ਕਰੇਗਾ ਇਜ਼ਰਾਇਲ ਦੇ ਉੱਤੇ ਆਉਣ ਵਾਲੇ 24 ਤੋਂ 48 ਘੰਟਿਆਂ ਦੇ ਵਿੱਚ। ਅਲਾਰਮ ਜਾਰੀ ਕੀਤਾ USA ਨੇ ਵੀ ਈਰਾਨ ਵੱਲੋਂ ਅਟੈਕ ਹੋ ਸਕਦਾ ਇਜ਼ਰਾਇਲ ਦੇ ਉੱਤੇ, ਅਤੇ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਇਹ ਅਟੈਕ ਹੋ ਸਕਦਾ। ਅਤੇ USA ਦਾ ਕਹਿਣਾ ਹੈ ਜੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਇਜ਼ਰਾਇਲ ਨੂੰ ਡਿਫੈਂਡ ਕੀਤਾ ਜਾਵੇ, ਅਸੀਂ ਇਜ਼ਰਾਇਲ ਦੇ ਨਾਲ ਹੈ ਅਤੇ ਇਸ ਦੇ ਵਿੱਚ ਪੂਰਾ ਸਾਥ ਦੇਵਾਂਗੇ ਕਿ ਈਰਾਨ ਦਾ ਕੁਝ ਵੀ ਵਿਗਾੜ ਨਾ ਸਕੇ, ਕਿਉਂਕਿ USA ਅਤੇ ਈਰਾਨ ਦੀ ਆਪਸ ਦੇ ਵਿੱਚ ਕਾਫ਼ੀ ਲੱਗਦੀ ਆ, ਸੋ ਇਸ ਕਰਕੇ ਇਹ ਆਪਸ ਦੇ ਵਿੱਚ ਵੀ ਦੁਸ਼ਮਣ ਆ। ਸੋ ਇਹ ਵਾਰਨਿੰਗ ਦਿੱਤੀ ਆਉਣ ਵਾਲੇ 24 ਤੋਂ 48 ਘੰਟਿਆਂ ਦੇ ਵਿੱਚ USA ਵੱਲੋਂ। ਨਾਲ ਦੀ ਨਾਲ ਜਿਹੜੇ ਹਮਸ ਗਰੁੱਪ ਹੈ ਇਹਨਾਂ ਦਾ ਕਹਿਣਾ ਹੈ, ਜਿਹੜਾ ਲੀਡਰ ਹੈ ਇਸ ਗਰੁੱਪ ਦਾ ਹਮਸ ਦਾ, ਉਹਨਾਂ ਦਾ ਕਹਿਣਾ ਹੈ ਜੀ ਵੀ ਉਹਦੇ ਜਿਹੜੇ ਤਿੰਨ ਲੜਕੇ ਸੀਗੇ, ਤਿੰਨ ਮੁੰਡੇ ਸੀ ਉਸਦੇ, ਉਹ ਜਿਹੜੀ ਇਜ਼ਰਾਈਲ ਨੇ ਰੇਡ ਕੀਤੀ ਆ, ਤਿੰਨਾਂ ਦੇ ਤਿੰਨ ਹੀ ਉਹਦੇ ਵਿੱਚ ਮਰ ਗਏ ਆ, ਕੋਈ ਵੀ ਉਹਦਾ ਬੱਚਾ ਨਹੀਂ ਬਚਿਆ। ਇਹ ਬਿਆਨ ਉਹਨੇ ਆਪ ਦਿੱਤਾ। ਇਸ ਤੋਂ ਬਾਅਦ ਚੱਲਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਖਬਰ ਆ ਰਹੀ ਹੈਗੀ ਆ ਅੱਜ ਜਿਹੜਾ ਹਾਈਵੇ ਲੱਗਦਾ A1, ਇਸ ਦੇ ਉੱਤੇ ਸਨ ਜਵਾਨੀ ਵਲਦਾਰਨੋ ਇਲਾਕੇ ਦੇ ਵਿੱਚ ਇਹ ਘਟਨਾ ਵਾਪਰੀ ਹੈ, ਅਤੇ ਬੜਾ ਹੀ ਅੱਜ ਦਰਦਨਾਕ ਹਾਦਸਾ ਹੋਇਆ ਇਸ ਹਾਦਸੇ ਦੇ, ਇਸ ਸੜਕ ਦੇ ਉੱਤੇ। ਜਿਸ ਵਕਤ ਇਹ ਪ੍ਰੋਵਿੰਚਰ ਦੀ ਅਰਿਥਸੋ ਦੇ ਵਿੱਚ ਲੱਗਦਾ ਹੈ ਜੀ, ਇੱਕ ਟਰੱਕ ਜਾ ਰਿਹਾ ਸੀਗਾ ਅਤੇ ਇਹ ਟਰੱਕ ਜਿਸ ਵਕਤ ਜਾ ਰਿਹਾ ਸੀਗਾ ਉਹਦਾ ਬੈਲੈਂਸ ਖਰਾਬ ਹੋ ਗਿਆ ਅਤੇ ਟਰੱਕ ਪਲਟ ਗਿਆ, ਜਿਹਦੇ ਚੱਲਦੇ ਉਸਨੂੰ ਅੱਗ ਪੈ ਗਈ ਅਤੇ ਇਹਨੇ ਪੂਰਾ ਦਾ ਪੂਰਾ ਸੜਕ ਜਿਹੜੀ ਸੀਗੀ ਜੀ ਬਲੌਕ ਕਰ ਦਿੱਤੀ, ਜਿਸ ਦੇ ਚੱਲਦਿਆਂ 11 ਕਿਲੋਮੀਟਰ ਲੰਬਾ ਜਾਮ ਲੱਗ ਗਿਆ ਪਿੱਛੇ। ਅਤੇ ਦੱਸਿਆ ਇਹ ਵੀ ਜਾ ਰਿਹਾ ਜੀ ਜਿਹੜਾ ਇਹ ਰਸਤਾ ਸੀਗਾ ਇਹ ਇੱਕ ਹੀ ਰਸਤਾ ਸੀਗਾ, ਯਾਨੀ ਕਿ ਦੋਨੀ ਸਾਈਡ ਗੱਡੀਆਂ ਆ ਜਾ ਸਕਦੀਆਂ ਸੀਗੀਆਂ ਇਹਦੇ ਵਿੱਚ, ਅਤੇ ਜਿਸ ਵਕਤ ਟਰੱਕ ਪਲਟਿਆ ਅਤੇ ਉਸਨੇ ਅੱਗ ਲੱਗਣ ਦੇ ਚੱਲਦਿਆਂ ਅੱਗ ਕਾਫ਼ੀ ਪੈ ਗਈ ਟਰੱਕ ਨੂੰ ਅਤੇ ਸੜਕ ਸਾਰੀ ਬਲੌਕ ਕਰ ਦਿੱਤੀ, ਅਤੇ 11 ਕਿਲੋਮੀਟਰ ਤੋਂ ਲੰਬੀਆਂ ਲਾਈਨਾਂ ਲੱਗੀਆਂ ਜਿਨ੍ਹਾਂ ਚੱਲਦਿਆਂ ਕਈ ਘੰਟੇ ਲੋਕਾਂ ਨੂੰ ਅੱਜ ਵੇਟ ਕਰਨਾ ਪੈ ਰਿਹਾ ਜਦ ਤੱਕ ਉਹਦਾ ਮਲਬਾ ਨਹੀਂ ਚੈੱਕ ਹੋ ਰਿਹਾ, ਅਤੇ ਬਹੁਤ ਜ਼ਿਆਦਾ ਧੂੰਆਂ ਉੱਥੇ ਹੋ ਚੁੱਕਾ ਆ ਟਰੱਕ ਦੇ ਜਲਣ ਦੇ ਨਾਲ, ਅਤੇ ਕਿਉਂਕਿ ਜਿਹੜੀ ਲਾਈਨਾਂ ਇੰਨੀਆਂ ਲੰਬੀਆਂ ਲੱਗ ਚੁੱਕੀਆਂ, ਇੱਕ ਉੱਤੋਂ ਗਰਮੀ ਹੈ ਅੱਜ, ਅਤੇ ਜਿਨ੍ਹਾਂ ਦੇ ਚੱਲਦਿਆਂ ਉੱਥੇ ਐਮਰਜੈਂਸੀ ਲੋਕਾਂ ਨੂੰ ਪਾਣੀ ਦਿੱਤਾ ਜਾ ਰਿਹਾ, ਜਿੰਨੀਆਂ ਵੀ ਕਾਰਾਂ ਵਿੱਚ ਲੋਕ ਫਸੇ ਹੋਏ ਆ ਹਾਈਵੇ ਦੇ ਉੱਤੇ ਉਹਨਾਂ ਨੂੰ ਕਾਰਾਂ ਦੇ ਵਿੱਚ ਪਾਣੀ ਦਿੱਤਾ ਜਾ ਰਿਹਾ, ਪਾਣੀ ਪਹੁੰਚਾ ਹੋ ਰਿਹਾ ਉਹਨਾਂ ਦੇ ਕੋਲ, ਪਰ ਡਰਾਈਵਰ ਦਾ ਬਚਾਅ ਹੋ ਗਿਆ। ਇਹਦੇ ਵਿੱਚ ਡਰਾਈਵਰ ਨੇ ਛਾਲ ਮਾਰ ਦਿੱਤੀ ਪਹਿਲਾਂ ਜਿਸ ਵਕਤ ਉਹਨੂੰ ਲੱਗਾ ਆ, ਉਸ ਦਾ ਬਚਾਅ ਹੋ ਗਿਆ, ਅਤੇ ਅੱਜ ਤਕਰੀਬਨ 4 ਵਜੇ ਹੋਇਆ ਐਕਸੀਡੈਂਟ, ਅਤੇ ਇਹ ਹਾਲੇ ਵੀ ਜਿਹੜਾ ਸੜਕ ਬਲੌਕ ਹੈ ਦੱਸਿਆ ਜਾ ਰਿਹਾ ਆ, ਅਤੇ ਉੱਧਰਲੀਆਂ ਗੱਡੀਆਂ ਉੱਧਰ ਨਹੀਂ ਜਾ ਸਕਦੀਆਂ ਹੈਗੀਆਂ, ਅਤੇ ਆ ਦੋਨੇ ਪਾਸੇ ਸੜਕਾਂ ਬਲੌਕ ਹੋ ਚੁੱਕੀਆਂ, ਲਾਈਨਾਂ ਲੱਗੀਆਂ ਹੋਈਆਂ, ਅਤੇ ਇਹ ਹਾਲੇ ਕਾਫ਼ੀ ਲੰਬਾ ਲੋਕਾਂ ਨੂੰ ਵੇਟ ਕਰਨਾ ਪੈ ਸਕਦਾ ਇਸ ਦੇ ਵਿੱਚ। ਇਸ ਤੋਂ ਬਾਅਦ ਅਗਲੀ ਖਬਰ ਹੈਗੀ ਆ ਜੀ ਮੌਸਮ ਨੂੰ ਲੈ ਕੇ। ਮੌਸਮ ਤੁਸੀਂ ਦੇਖਿਆ ਹੋਣਾ ਆ, ਪਹਿਲਾਂ ਕਾਫ਼ੀ ਦਿਨ ਮੌਸਮ ਠੰਡਾ ਰਿਹਾ ਆ ਅਤੇ ਹੁਣ ਗਰਮੀ ਫਿਰ ਤੋਂ ਸ਼ੁਰੂ ਹੋ ਚੁੱਕੀ ਆ, ਅਤੇ ਇਸ ਵਾਰ ਜੇਕਰ ਗਰਮੀਆਂ ਦੀ ਗੱਲ ਕਰੀਏ ਤਾਂ ਗਰਮੀਆਂ ਬਾਰੇ ਜਿਹੜੀ ਨਵੀਂ ਰਿਪੋਰਟ ਸਾਹਮਣੇ ਨਿਕਲ ਕੇ ਆਈ ਆ ਵੀ ਇਸ ਵਾਰ ਜਿਹੜੀਆਂ ਗਰਮੀਆਂ ਯੂਰਪ ਦੇ ਵਿੱਚ ਜਾਂ ਇਟਲੀ ਵਿੱਚ ਕਿਸ ਤਰੀਕੇ ਦੀਆਂ ਰਹਿਣ ਵਾਲੀਆਂ ਆ, ਅਤੇ ਇਹਦੇ ਵਿੱਚ ਐਕਸਪਰਟਸ ਵੱਲੋਂ ਨਵੀਂ ਇੱਕ ਰਿਪੋਰਟ ਜਾਰੀ ਕੀਤੀ ਗਈ ਆ। ਇਸ ਰਿਪੋਰਟ ਦੇ ਵਿੱਚ ਪਹਿਲਾਂ ਤਾਂ ਇਹ ਲਿਖਿਆ ਗਿਆ ਵੀ ਜਿਹੜਾ ਮਾਰਚ 2024 ਮਹੀਨਾ ਲੰਘ ਕੇ ਹਟਿਆ ਆ ਇਹ ਹੁਣ ਤੱਕ ਦਾ ਸਭ ਤੋਂ ਜ਼ਿਆਦਾ ਗਰਮ ਮਹੀਨਾ ਮੰਨਿਆ ਜਾ ਰਿਹਾ ਦੁਨੀਆ ਦੇ ਵਿੱਚ ਜਿਹੜਾ ਕਿ ਰਜਿਸਟਰ ਕੀਤਾ ਗਿਆ, ਅਤੇ ਇਸ ਰਿਪੋਰਟ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਜੀ ਵੀ ਅਗਲੇ ਦਿਨਾਂ ਦੇ ਵਿੱਚ ਟੈਂਪਰੇਚਰ ਇਟਲੀ ਦੇ ਵਿੱਚ 30 ਡਿਗਰੀ ਤੋਂ ਜ਼ਿਆਦਾ ਚਲੇ ਜਾਣਾ ਆ, ਜਿਹੜਾ ਕਿ ਕਾਫ਼ੀ ਜ਼ਿਆਦਾ ਆ ਅਪ੍ਰੈਲ ਦੇ ਮਹੀਨੇ ਵਿੱਚ ਟੈਂਪਰੇਚਰ 30 ਤੋਂ ਉੱਤੇ ਜਾਣਾ, ਅਤੇ ਹਾਲੇ ਅਸੀਂ
ਅੱਧ ਅਪ੍ਰੈਲ ਦੇ ਵਿੱਚ ਵੀ ਨਹੀਂ ਪਹੁੰਚੇ ਹੈਗੇ, ਹਲੇ ਵੀ 3-4 ਦਿਨ ਪਏ ਆ। ਹੁਣ ਜਿਹੜੇ ਐਕਸਪਰਟਸ ਕਹਿ ਰਹੇ ਉਹ ਕਹਿ ਰਹੇ ਵੀ ਇਸ ਟਾਈਮ ਦੇ ਵਿੱਚ ਕਾਫੀ ਮੁਸ਼ਕਲ ਦੇ ਨਾਲ ਟੈਂਪਰੇਚਰ 23 ਡਿਗਰੀ ਤੋਂ ਉੱਤੇ ਜਾਣਾ ਚਾਹੀਦਾ ਆ, ਤਕਰੀਬਨ 20 ਡਿਗਰੀ ਦੇ ਕੋਲ ਟੈਂਪਰੇਚਰ ਰਹਿਣਾ ਚਾਹੀਦਾ ਇਟਲੀ ਦਾ। ਪਰ ਆਉਣ ਵਾਲੇ ਦਿਨਾਂ ਵਿੱਚ ਦੇਖਣ ਨੂੰ ਮਿਲਣਾ ਟੈਂਪਰੇਚਰ 30 ਡਿਗਰੀ ਤੋਂ ਉੱਤੇ ਚਲੇ ਜਾਣਾ। ਅਤੇ ਦੱਸਿਆ ਜਾ ਰਿਹਾ ਜੀ ਵੀ ਜਿਹੜੀਆਂ ਗਰਮੀਆਂ ਆਉਣ ਵਾਲੀਆਂ ਆ ਇਹ ਗਰਮੀਆਂ ਹੁਣ ਤੱਕ ਦੀਆਂ ਸਭ ਤੋਂ ਜ਼ਿਆਦਾ ਗਰਮ ਹੋ ਸਕਦੀਆਂ ਇਟਲੀ ਦੇ ਵਿੱਚ, ਇਹ ਵਾਰਨਿੰਗ ਆ ਉਹਨਾਂ ਵੱਲੋਂ। ਇਹ ਕੰਮ ਹੋ ਕਿਉਂ ਰਿਹਾ ਆ? ਇਹਦਾ ਇੱਕ ਵੱਡਾ ਜਿਹੜੀ ਪ੍ਰੋਬਲਮ ਹੈਗੀ ਆ ਅਫਰੀਕਾ, ਕਿਉਂਕਿ ਤੁਹਾਨੂੰ ਪਤਾ ਯੂਰਪ ਕੰਟੀਨੈਂਟ ਹੈ, ਪੂਰਾ ਇੱਕ ਯੂਰਪ ਕੰਟੀਨੈਂਟ ਦੇ ਥੱਲੇ ਅਫਰੀਕਾ ਕੰਟੀਨੈਂਟ ਲੱਗਦਾ। ਅਤੇ ਇਹਦੇ ਵਿੱਚ ਜਿਹੜੇ ਰੇਗਿਸਤਾਨ ਡੈਜ਼ਰਟ ਹੈ, ਜਿਹੜੇ ਸਹਾਰਾ ਡੈਜ਼ਰਟ ਲੱਗਦਾ ਕਾਫੀ ਵੱਡਾ, ਅਤੇ ਜਿਹੜਾ ਸਹਾਰਾ ਡੈਜ਼ਰਟ ਹੈ ਲਗਾਤਾਰ ਫੈਲਦਾ ਜਾ ਰਿਹਾ, ਲਗਾਤਾਰ ਵੱਧਦਾ ਜਾ ਰਿਹਾ ਅੱਗੇ ਤੋਂ ਅੱਗੇ ਗਰਮੀ ਦੇ ਸੋਕੇ ਪੈਣ ਦੇ ਨਾਲ। ਅਤੇ ਇਹਦੇ ਨਾਲ ਜਿਹੜੀਆਂ ਗਰਮ ਹਵਾਵਾਂ ਉੱਥੇ ਆਉਂਦੀਆਂ, ਗਰਮ ਲਹਿਰਾਂ ਆਉਂਦੀਆਂ ਹਵਾਵਾਂ ਦੀਆਂ, ਇਹ ਯੂਰਪ ਨੂੰ ਜਿਸ ਵਕਤ ਟੱਚ ਕਰਦੀਆਂ ਉਸ ਵਕਤ ਗਰਮ ਹਵਾਵਾਂ ਉੱਧਰੋਂ ਆਉਂਦੀਆਂ ਆ ਅਤੇ ਇੱਥੇ ਆ ਕੇ ਟੈਂਪਰੇਚਰ ਵੱਧ ਜਾਂਦਾ। ਹੁਣ ਐਕਸਪਰਟ ਦਾ ਕਹਿਣਾ ਆ, ਉਹ ਕਹਿ ਰਹੇ ਆ ਵੀ ਜਿਹੜਾ ਜੁਲਾਈ ਅਗਸਤ ਦਾ ਮਹੀਨਾ ਸਭ ਤੋਂ ਜ਼ਿਆਦਾ ਗਰਮ ਮਹੀਨਾ ਮੰਨਿਆ ਜਾਂਦਾ ਇਟਲੀ ਦੇ ਵਿੱਚ, ਉਸ ਤੋਂ ਬਾਅਦ ਫਿਰ ਮੌਸਮ ਠੰਡਾ ਹੋਣਾ ਸ਼ੁਰੂ ਹੋ ਜਾਂਦਾ। ਇਹਨਾਂ ਦਾ ਕਹਿਣਾ ਵੀ ਜੁਲਾਈ ਅਗਸਤ ਵਿੱਚ ਇਹ ਨਹੀਂ ਹੈਗਾ ਵੀ ਮੌਸਮ ਠੰਡਾ ਨਹੀਂ ਹੋਣਾ, ਮੌਸਮ ਠੰਡਾ ਹੋਵੇਗਾ, ਪਰ ਜਿਹੜਾ ਠੰਡਾ ਮੌਸਮ ਹੋਣਾ ਆ ਇਹ ਠੰਡੀਆਂ ਹਵਾਵਾਂ ਜਿਹੜੀਆਂ ਆਉਣੀਆਂ ਆ ਇਹ ਨੋਰਮਲ ਤਰੀਕੇ ਦੇ ਨਾਲ ਨਹੀਂ ਆਉਣਗੀਆਂ, ਇਹ ਤੂਫਾਨਾਂ ਦੇ ਨਾਲ ਆਉਣਗੀਆਂ। ਅਤੇ ਇਹ ਜੋ ਤੂਫਾਨ ਆਉਣਗੇ ਕਾਫੀ ਹਾਈ ਸਪੀਡ ਦੇ ਨਾਲ ਤੂਫਾਨ ਆਉਣਗੇ, ਜਿਹੜੇ ਕਿ ਡਿਸਟਰਕਸ਼ਨ ਕਰਨਗੇ ਇਟਲੀ ਦੇ ਵਿੱਚ, ਤੋੜ ਭੰਨ ਹੋਵੇਗੀ, ਗੜੇ ਪੈਣਗੇ। ਇਹ ਚੀਜ਼ਾਂ ਜੋ ਪਿਛਲੇ ਸਾਲ ਹੋਈਆਂ ਇਸ ਸਾਲ ਬਹੁਤ ਜ਼ਿਆਦਾ ਸੰਭਾਵਨਾ ਵੱਧ ਗਈ ਆ। ਨਾਲ ਦੀ ਨਾਲ ਕਲਾਬਰੀਆ, ਪੂਲੀਆ ਅਤੇ ਸਿਚੀਲੀਆ ਜਿਹੜੀਆਂ ਹੈਗੀਆਂ ਇਲਾਕੇ ਆ ਇਹ ਇਸ ਵਕਤ ਐਮਰਜੈਂਸੀ ਇਹਨਾਂ ਇਲਾਕਿਆਂ ਦੇ ਵਿੱਚ ਲੱਗੀ ਹੋਈ ਹੈ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਸੋਕਾ ਕਾਫੀ ਜ਼ਿਆਦਾ ਪੈ ਚੁੱਕਾ ਆ। ਅਤੇ ਮਾਰਚ ਅਪ੍ਰੈਲ ਦੇ ਵਿੱਚ ਇਹਨਾਂ ਇਲਾਕਿਆਂ ਵਿੱਚ ਮੀਂਹ ਬਹੁਤ ਘੱਟ ਪਿਆ ਜਾਂ ਨਾ ਦੇ ਬਰਾਬਰ ਪਿਆ। ਅਤੇ ਇਹਨਾਂ ਦਾ ਕਹਿਣਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਲਥ ਮਿਨਿਸਟਰ ਆ ਉਹਨਾਂ ਨੂੰ ਕੋਈ ਸਖਤ ਕਦਮ ਚੱਕਣਾ ਪਵੇਗਾ, ਜਿਹੜੇ ਵਰਕਰ ਕੰਮ ਕਰਦੇ ਆ ਉਹਨਾਂ ਦੇ ਵਾਸਤੇ ਵੀ, ਕਿਉਂਕਿ ਗਰਮੀ ਦੇ ਵਿੱਚ ਕੰਮ ਕਰਨਾ ਵੀ ਬਹੁਤ ਔਖਾ ਹੋ ਜਾਣਾ। ਸੋ ਇਹਨਾਂ ਵੱਲੋਂ ਵਾਰਨਿੰਗ ਹੈ ਜੋ ਕਹਿ ਰਹੇ ਵੀ ਗਰਮੀਆਂ ਵਾਸਤੇ ਲੋਕ ਤਿਆਰ ਰਹਿਣਾ, ਐਤਕੀ ਜਿਹੜੀ ਗਰਮੀ ਪੈਣੀ ਹੈ ਕਾਫੀ ਜ਼ਿਆਦਾ ਪੈ ਸਕਦੀ ਆ। ਇਸ ਤੋਂ ਬਾਅਦ ਜੀ ਅੱਜ ਇੱਕ ਮਾਰਕੀਟ ਦੇ ਵਿੱਚ, ਇੱਕ ਦੁਕਾਨ ਦੇ ਵਿੱਚ ਕਹਿ ਸਕਦੇ ਹਾਂ, ਕੁਝ ਛੋਟੀ ਮਾਰਕੀਟ ਕਹਿ ਸਕਦੇ ਜਿਹੜੀ ਕਿ ਕਾਫੀ ਪੁਰਾਣੀ ਮਾਰਕੀਟ ਹੈ, ਤਕਰੀਬਨ 60 ਸਾਲ ਹੋ ਗਏ ਆ, ਅਤੇ ਉਸ ਨੂੰ ਇਹ ਹਲੇ ਉਹਨਾਂ ਦੇ ਬੱਚੇ ਚਲਾ ਰਹੇ ਅੱਗੇ, ਇਹਨਾਂ ਦੇ ਦਾਦਾ ਨੇ ਇਹ ਕੰਮ ਸ਼ੁਰੂ ਕੀਤਾ ਸੀਗਾ। ਅਤੇ ਇਸ ਜਿਹੜੀ ਮਾਰਕੀਟ ਆ ਜੀ ਇਹਦੇ ਵਿੱਚ ਅੱਜ ਇੱਕ ਫਿਰ ਤੋਂ ਚੋਰੀ ਹੋਈ ਆ, ਇੱਕ ਹਫ਼ਤੇ ਦੇ ਵਿੱਚ 2 ਵਾਰ ਚੋਰੀਆਂ ਹੋ ਚੁੱਕੀਆਂ ਇਸ ਮਾਰਕੀਟ ਦੇ ਵਿੱਚ, ਅਤੇ 1.5 ਲੱਖ ਯੂਰੋ ਦੀ ਚੋਰੀ ਕਰਕੇ ਲੈ ਗਏ ਉਹ, ਯਾਨੀ ਕਿ 1.5 ਲੱਖ ਯੂਰੋ ਦਾ ਨੁਕਸਾਨ ਕਰ ਗਿਆ ਇਹਨਾਂ ਦਾ ਪ੍ਰੋਪਰਟੀ ਜਿਹੜਾ ਟੋਟਲ ਸੀਗੀ। ਅਤੇ ਇਸ ਵਕਤ ਜਿਹੜਾ ਉਹਨਾਂ ਦੇ ਅੰਦਰ ਕੰਮ ਕਰ ਰਿਹਾ ਸੀਗਾ, 32 ਸਾਲ ਦੀ ਉਹਦੀ ਉਮਰ ਹੈ, ਅਤੇ ਉਹ ਕਹਿ ਰਿਹਾ ਵੀ ਇਸ ਵਕਤ ਮੈਨੂੰ ਬਹੁਤ ਡਰ ਲੱਗ ਰਿਹਾ, ਇਹ ਫਾਈਨੈਂਸ਼ੀਅਲ ਤੌਰ ਦੇ ਉੱਤੇ ਸਾਨੂੰ ਕਾਫੀ ਨੁਕਸਾਨ ਹੋ ਚੁੱਕਾ ਆ, ਨਾਲ ਦੀ ਨਾਲ ਮੇਰੀ ਸੇਫਟੀ ਵੀ ਇੱਥੇ ਕਾਫੀ ਜ਼ਿਆਦਾ ਖਤਰੇ ਦੇ ਵਿੱਚ। ਇਸ ਤੋਂ ਬਾਅਦ ਅਗਲੀ ਖਬਰ ਹੈਗੀ ਆ ਜੀ, ਸੋਫੀਆ ਕਸਟੈਲੀ ਨਾਮ ਦੀ ਲੜਕੀ, ਜਿਹਨੂੰ ਕਿ ਉਹਦੇ ਬੁਆਏਫ੍ਰੈਂਡ ਦੇ ਵੱਲੋਂ ਮਾਰ ਦਿੱਤਾ ਗਿਆ ਸੀਗਾ ਅਤੇ ਉਹਨੂੰ ਮਾਰ ਕੇ ਅਲਮਾਰੀ ਵਿੱਚ ਬੰਦ ਕਰ ਦਿੱਤਾ ਗਿਆ ਸੀਗਾ। ਅੱਜ ਇਸ ਲੜਕੇ ਨੂੰ 24 ਸਾਲ ਦੀ ਸਜ਼ਾ ਸੁਣਾਈ ਗਈ ਹੈ ਕੋਰਟ ਦੇ ਵੱਲੋਂ, ਤਕਰੀਬਨ 24 ਸਾਲ ਦੀ ਇਸ ਦੀ ਉਮਰ ਸੀਗੀ ਲੜਕੀ ਦੀ। ਅਤੇ ਜਿਸ ਬੰਦੇ ਵੱਲੋਂ ਇਹ ਕੰਮ ਕੀਤਾ ਗਿਆ ਉਸਦਾ ਨਾਮ ਹੈਗਾ ਜੀ ਜ਼ਾਕਰੀਆ, ਅਤੇ ਇਹ ਘਟਨਾ ਜਿਹੜੀ ਹੈ ਮੌਨਸਾ ਇਲਾਕੇ ਦੇ ਵਿੱਚ ਵਾਪਰੀ ਆ, ਅਤੇ ਜਿਸ ਲੜਕੇ ਵੱਲੋਂ ਇਸ ਨੂੰ ਮਾਰਿਆ ਗਿਆ ਜੀ, ਇਸ ਲੜਕੇ ਦੀ ਉਮਰ ਹਲੇ ਸਿਰਫ 23 ਸਾਲ ਦੀ ਦੱਸੀ ਜਾ ਰਹੀ ਆ। ਅਤੇ ਅੱਜ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਆ, ਇਸ ਫੈਸਲੇ ਤੋਂ ਬਾਅਦ ਇਹਦੇ ਜਿਹੜੇ ਮਾਂ ਪਿਓ ਸੀਗੇ ਲੜਕੀ ਦੇ ਉਹ ਕਾਫੀ ਉਦਾਸ ਦੇਖਣ ਨੂੰ ਮਿਲੇ ਆ, ਉਹ ਕਹਿ ਰਹੇ ਵੀ ਇਹ ਸਜ਼ਾ ਜਿਹੜੀ ਹੈ ਸਹੀ ਨਹੀਂ ਦਿੱਤੀ ਗਈ, ਹਾਲਾਂਕਿ ਉਹਨਾਂ ਦੀ ਮੰਗ ਸੀਗੀ ਵੀ ਉਸ ਨੂੰ ਪੂਰੀ ਉਮਰ ਕੈਦ ਦਿੱਤੀ ਜਾਵੇ ਇਸ ਲੜਕੇ ਨੂੰ, ਕਿਉਂਕਿ ਇਸ ਵਕਤ ਉਸ ਦੀ ਉਮਰ ਤਕਰੀਬਨ 23 ਸਾਲ ਦੱਸੀ ਜਾ ਰਹੀ ਹੈ ਅਤੇ 24 ਸਾਲ ਦੀ ਸਜ਼ਾ ਉਹਨੂੰ ਹੋਈ ਹੈ। ਸੋ ਇਸ ਤੱਕ ਕਰਕੇ 50 ਸਾਲ ਤੱਕ ਇਹਨੇ ਫਿਰ ਤੋਂ ਵਾਪਸ ਆ ਸਕਦਾ ਬਾਹਰ, ਜਦਕਿ ਇਹਨਾਂ ਦਾ ਕਹਿਣਾ ਸੀਗਾ ਵੀ ਸਾਡੀ ਲੜਕੀ ਦੀ ਉਮਰ ਸਿਰਫ 24 ਸਾਲ ਦੀ ਸੀਗੀ ਅਤੇ ਉਹ ਪੂਰੀ ਉਮਰ ਲਈ ਖਤਮ ਹੋ ਚੁੱਕੀ ਆ, ਅਤੇ ਉਹਨਾਂ ਦੇ ਹਿਸਾਬ ਦੇ ਨਾਲ ਇਹ ਜਿਹੜੀ ਸਜ਼ਾ ਦਿੱਤੀ ਗਈ ਹੈ ਘੱਟ ਦਿੱਤੀ ਗਈ ਹੈ, ਇਸ ਨੂੰ ਉਮਰ ਕੈਦ ਹੋਣੀ ਚਾਹੀਦੀ ਸੀ। ਇਸ ਤੋਂ ਬਾਅਦ ਅਗਲੀ ਜਿਹੜੀ ਅਪਡੇਟ ਆ, ਅਪਡੇਟ ਵੀ ਨਹੀਂ ਕਹਿ ਸਕਦੇ ਆਪਾਂ, ਕਮੈਂਟ ਕਿਸੇ ਵੀਰ ਦੱਸ ਰਹੇ ਜਿਹਦੇ ਵਿੱਚ ਉਹ ਕਹਿ ਰਹੇ ਸੀਗੇ ਭਾਅ ਜੀ ਅਸੀਂ ਅਪੁਆਇੰਟਮੈਂਟ ਦੀ ਵੇਟ ਕਰ ਰਹੇ ਹਾਂ, ਬੈਰਗਾਮੋ ਦੇ ਵਿੱਚ ਹਾਂ ਅਸੀਂ, ਅਤੇ ਬੈਰਗਾਮੋ ਦੇ ਵਿੱਚ ਫਿੰਗਰਾਂ ਦੀ ਡੇਟ ਸਾਨੂੰ 2025 ਵਿੱਚ ਮਿਲਦੀ ਪਈ ਆ,
ਸੋ ਇੱਥੋਂ ਜਿਹੜੇ ਕੱਲ੍ਹ ਵੀਰ ਆਪਾਂ ਨੇ ਪੁੱਛਦੇ ਸੀਗੇ ਭਾਅ ਜੀ ਸਾਨੂੰ ਟਾਈਮ ਬਹੁਤ ਲੱਗ ਰਿਹਾ ਅਪੁਆਇੰਟਮੈਂਟ ਨਹੀਂ ਮਿਲਦੀ ਪਈ, ਸੋ ਤੁਹਾਨੂੰ ਦੱਸਿਆ ਸੀ ਕੱਲ੍ਹ ਵਾਲੀ ਵੀਡੀਓ ਵਿੱਚ ਸਾਰੇ ਪਾਸੇ ਵੀਰੋ ਇਹ ਹਾਲ ਹੈ, ਸੋ ਇਸ ਕਰਕੇ ਤੁਹਾਡੇ ਸਾਹਮਣੇ ਵੀਰ ਨੇ ਵੀ ਕਮੈਂਟ ਕੀਤਾ, ਕਹਿ ਰਹੇ ਵੀ ਅਪੁਆਇੰਟਮੈਂਟ ਇਸ ਸਾਲ ਦੀ ਹੈ ਨਹੀਂ ਕੋਈ ਵੀ ਫਿੰਗਰਾਂ ਦੀ, 2025 ਵਿੱਚ ਮਿਲੀ ਜਾ ਕੇ। ਇਸ ਤੋਂ ਇਲਾਵਾ ਇੱਕ ਆਪਣੇ ਹੋਰ ਵੀਰ ਨੇ ਮੈਸੇਜ ਕੀਤਾ, ਉਹ ਕਹਿ ਰਹੇ ਸੀਗੇ ਸਰ ਮੇਰੀ ਅਪੁਆਇੰਟਮੈਂਟ 11 ਮੰਥ ਬਾਅਦ ਮਿਲੀ ਆ, ਲੋਧੀ ਲੋਧੀ ਦੇ ਰਹਿਣ ਵਾਲੇ ਸੀ ਉਹ। ਬਾਕੀ ਇਸ ਤੋਂ ਇਲਾਵਾ ਜਦੋਂ ਵੀ ਕੋਈ ਨਵੀਂ ਇਨਫੋਰਮੇਸ਼ਨ ਆਪਾਂ ਨੂੰ ਮਿਲੂਗੀ ਇਹਨਾਂ ਚੀਜ਼ਾਂ ਦੇ ਨਾਲ ਤਾਂ ਆਪਾਂ ਤੁਹਾਨੂੰ ਅਪਡੇਟ ਕਰਦੇ ਰਹਾਂਗੇ, ਹਰ ਰੋਜ਼ ਕੋਈ ਨਵੀਂ ਅਪਡੇਟ ਵੀਰੋ ਨਹੀਂ ਹੁੰਦੀ। ਇਸ ਤੋਂ ਇਲਾਵਾ ਜਿਹੜੀ ਨਵੀਂ ਫਲੂਸੀ ਖੁੱਲ੍ਹੀ ਹੈ ਮਾਰਚ ਮਹੀਨੇ ਵਿੱਚ ਪੇਪਰ ਭਰ ਹੋਏ ਆ, ਉਹਨਾਂ ਬਾਰੇ ਹਾਲੇ ਤੱਕ ਕੋਈ ਨਵੀਂ ਅਪਡੇਟ ਵੀਰੋ ਨਹੀਂ ਆਈ ਹੈਗੀ, ਸਾਡੇ ਕੋਲ ਨਹੀਂ ਆਈ ਹੈਗੀ, ਸੋ ਇਸ ਕਰਕੇ ਹਾਲੇ ਕੋਈ ਵੀ ਕਿਸੇ ਵੀਰ ਦਾ ਮੈਸੇਜ ਨਹੀਂ ਆਇਆ ਤਾਂ ਨਵਾਂ ਨੂੰ ਲੋਸ ਤਾਂ ਨਿਕਲਿਆ ਜਾਂ ਨਹੀਂ ਨਿਕਲਿਆ। ਸੋ ਜੇ ਤੁਸੀਂ ਕਿਸੇ ਨੂੰ ਜਾਣ ਪਛਾਣ ਦੇ ਹੈ, ਤੁਹਾਡੇ ਕਿਸੇ ਬੰਦੇ ਨੇ ਪੇਪਰ ਭਰੇ ਹੈ, ਕਿਸੇ ਦਿਨ ਲੋਸ ਤਾਂ ਨਿਕਲਿਆ ਹੋਵੇ ਤੁਹਾਡਾ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਦਾ ਜਾਂ ਤੁਹਾਡੇ ਕਿਸੇ ਦੋਸਤ ਦਾ, ਇੱਕ ਕਮੈਂਟ ਜ਼ਰੂਰ ਕਰ ਦਿਓ ਸਾਨੂੰ ਜੇ ਤੁਹਾਡੇ ਕੋਲ ਟਾਈਮ ਹੋਵੇ, ਤਾਂ ਕਿ ਅਸੀਂ ਹੋਰ ਵੀਰਾਂ ਤੱਕ ਇਨਫੋਰਮੇਸ਼ਨ ਦੇ ਸਕੀਏ ਅੱਗੇ, ਕਿਉਂਕਿ ਇਹ ਇਨਫੋਰਮੇਸ਼ਨ ਤੁਹਾਡੇ ਜ਼ਰੀਏ ਮਿਲ ਸਕਦੀ ਆ, ਇਹਦਾ ਕੋਈ ਅਖਬਾਰਾਂ ਵਿੱਚ ਜਾਂ ਕਿਸੇ ਹੋਰ ਪਾਸਿਓਂ ਇਹਦਾ ਕੋਈ ਜ਼ਰੀਆ ਨਹੀਂ ਹੁੰਦਾ ਹੈਗਾ ਇਨਫੋਰਮੇਸ਼ਨ ਲੈਣ ਦਾ। ਸੋ ਤੁਸੀਂ ਜੇਕਰ ਤੁਹਾਡੇ ਕੋਲ ਐਸੀ ਕੋਈ ਇਨਫੋਰਮੇਸ਼ਨ ਹੋਵੇ ਜਾਂ ਤੁਹਾਨੂੰ ਕੋਈ ਵੀ ਇਟਲੀ ਦੇ ਪ੍ਰਤੀ ਤੁਸੀਂ ਇਨਫੋਰਮੇਸ਼ਨ ਦੇਣੀ ਚਾਹੁੰਦੇ ਹਾਂ, ਤਾਂ ਤੁਸੀਂ ਕਮੈਂਟ ਕਰ ਸਕਦੇ ਹਾਂ ਆਪਣਾ, ਆਪਾਂ ਉਹ ਤੁਹਾਡੀ ਅਪਡੇਟ ਅੱਗੇ ਹੋਰ ਵੀਰਾਂ ਤੱਕ ਦੇ ਸਕਦੇ ਹਾਂ। ਬਾਕੀ ਇਸ ਤੋਂ ਇਲਾਵਾ ਇਹ ਸੀਗੀਆਂ ਜੀ ਆਪਣੇ ਅੱਜ ਦੀਆਂ ਕੁਝ ਨਵੀਆਂ ਤਾਜ਼ੀਆਂ ਅਪਡੇਟ, ਮਿਲਦੇ ਹਾਂ ਤੁਹਾਨੂੰ ਕੱਲ੍ਹ ਦੀਆਂ ਖਬਰਾਂ ਦੇ ਨਾਲ, ਅਤੇ ਜਿੰਨੇ ਵੀਰ ਆਪਾਂ ਨੂੰ ਕਮੈਂਟ ਕਰਦੇ ਆ ਸਾਰਿਆਂ ਦੇ ਕਮੈਂਟ ਅਸੀਂ ਪੜ੍ਹਦੇ ਹਾਂ, ਅਤੇ ਜਿੰਨੇ ਵੀ ਵੀਰਾਂ ਨੇ ਕਮੈਂਟ ਕੀਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਅਤੇ ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਜਿੱਥੋਂ ਵੀ ਸਾਡੇ ਵੀਰ ਜੁੜੇ ਹੋਏ ਆ, ਧੰਨਵਾਦ ਜੀ ਸਭ ਦਾ। ਕੱਲ੍ਹ ਨੂੰ ਮਿਲਦੇ ਹਾਂ ਅਗਲੀ ਅਪਡੇਟ ਦੇ ਵਿੱਚ।